ਤੁਸੀਂ ਕੱਲੇ ਇੰਸਟਾਗ੍ਰam ਤੇ ਹੀ ਪੋਪੂਲਰ ਸੀ ਕਿ ਟਿਕਟੋਕ ਤੇ ਵੀ ਪੋਪੂਲਰ ਸੀ ਅਸੀਂ ਐਕਚੁਅਲੀ ਫੇਮਸ ਹੀ ਟਿਕਟੋਕ ਤੋਂ ਹੋਏ ਹਾਂ ਤੇ ਤੱਕ ਦੇਖਿਆ ਤੁਹਾਡੀ ਇੱਕ ਬੁਲਟ ਵਾਲੀ ਵੀਡੀਓ ਬਹੁਤ ਵਾਇਰਲ ਹੋਈ ਸੀ ਉਸ ਤੇ ਤੁਹਾਨੂੰ ਕਿਹੋ ਜਿਹੇ ਕਮੈਂਟਸ ਆਏ ਸੀ ਲੋਕ ਕਹਿੰਦੇ ਸੀ ਕਿ ਤੁਸੀਂ ਡਿੱਗ ਜਾਓਗੇ ਇਹ ਕਰ ਜਾਓਗੇ ਤੁਹਾਡੇ ਸੱਟ ਲੱਗ ਜਾਏਗੀ ਬਾਕੀ ਸਾਨੂੰ ਕਮੈਂਟਸ ਨਾਲ ਕੋਈ ਫਰਕ ਨਹੀਂ ਪੈਂਦਾ ਕਿਉਂਕਿ ਸਾਡੇ ਘਰ ਦੇ ਪੂਰਾ ਸਪੋਰਟ ਕਰਦੇ ਆ ਸਾਨੂੰ ਜੇ ਇੰਸਟਾਗ੍ਰam ਬੰਦ ਹੋ ਗਿਆ ਫਿਰ ते तुसी एक इंस्टाग्राम ते पेड प्रमोशन लिखा हुआ है उदा की प्रोसेस है ते थोड़े घर दे किदां सपोर्ट करदे ने सोशल मीडिया थानू वे सानू कह भी दिंदे ने भी की तुसी नाच रही हो ये कर रही हो ना ते थानू पता ही है अजकल है ना दुनिया गलत सोचदी आ भी फिर भी साडे घर दे बहुत सपोर्ट करदे इत्थों तक कि धुप्पे भी मम्मा ने वीडियोज बनानी साडे सत श्रीकाल दोस्तों तुसी देख रहे हो डी फाइव चैनल पंजाबी ते मैं थोड़ा अपना हरजोत सिंह सो अज असी गलबात करान जा रहे हैं किते दी इह जी क्वींस दे नाल जो इस वेले साडे नाल साडे स्टूडियो च मौजूद ने आओ गलबात कराने आ इंस्टा दे किदा क्वींस दे नाल सत श्रीकाल रमन ओमनो जी सत श्रीकाल जी रमन ओमनो जी की हाल चाल है थोड़ा वधिया ते रमन ओमनो जी तुसी इंस्टा दे बहुत ज्यादा फेमस हो हां जी किवें साडा मतलब कि असी अपना कंटेंट ही बहुत अलग जहा रख रखे सेम सूट दे विच वीडियो पाउनी आ ते बहुत ही अलग गिद्दा या भंगड़ा करके जिस दे कारण लोग सानू बहुत ज्यादा पसंद करदे ते सपोर्ट भी करदे ने थोड़े इंस्टाग्राम ते किन्ने फॉलोअर्स ने साडीयां दो आईडीज है रमनू अमनू एंड अमनू रमनू दोनों ते अलग अलग है एक ते दा 2 लाख होने वाले है ते एक ते 1 लाख प्लस है ते अमनू रमनू किदी आईडी है ते रमनू अमनू किदी आईडी है अमनू रमनू इन्हां दी रमनू अमनू मेरी तुसी कल्ले इंस्टाग्राम ते ही पॉपुलर सी कि टिकटॉक ते भी पॉपुलर सी असी एक्चुअली फेमस ही टिकटॉक तो होए हाँ साढ़े टिकटॉक ते 6 लाख प्लस फॉलोअर सी वो भी असी सिर्फ 6 मंथ ही यूज़ की सी कारण फिर साढ़ा इंस्टा अकाउंट भी ग्रो होया जेदे कारण बस वो कारण ही है थोड़ी टिकटॉक ते सब तो पहली केड़ी वीडियो वायरल हुई सी दसो जी 4th-5th वीडियो ही असी पोस्ट की सी आकड़ा ने खा ली वे उस असी सेम सूट पा के गिद्धे दे स्टेप किए थे तो वो साड़ी वीडियो मिलियन प्लस व्यू सी उसते वो सोंग सी या डायलॉग सी नहीं नहीं सोंग सी केड़ा आकड़ा ने खा ली वे केड़े कमी ला ली वे बस इतने टोन जी सी मतलब वो कारण फिर सानू कॉन्फिडेंस जो होया भी लोग सानू इन्ना पसंद करते ने ते एक साडा कंटेंट भी सी ना वखरा जा सीगा सेम सूट ते गिद्दा ते ओ लिपसिंग वगैरह नहीं करदे सीगे ते ओदे कारण फिर साडे अकाउंट भी रीच होया ते थोड़े इंस्टाग्राम ते सब तो पहली केड़ी वीडियो वायरल हुई सी ओ भी भंगड़ा वीडियो ही वायरल हुई सीगी ओ केड़े सॉन्ग ए ही हुई सीगे बहुत पेज जे इंस्टा ते पेज हुंदे है ना हां जी वायरल हुई सीगी ए साडे उस टाइम भी 8-9 प्लस मिलियन ए वीडियो नु व्यू सीगे ते उस तो बाद साडी हुई सी बुलट वाली ओ ते 10 प्लस मिलियन साडे व्यू सीगे ते जड़ी थोड़ी पहली वीडियो सी उस ते किन्ने लाइक सी 400 सी ते इंस्टाग्राम ते सब तो पहली वीडियो केड़ी सी इन्ना ता नहीं याद हुन टिकटॉक वाली जड़ी सी जदों टिकटॉक बैन होया सीगा उदों टिकटॉक वालीयां वीडियोस इंस्टाग्राम ते पोस्ट होण लग गईयां सी ते तुसी सोशल मीडिया दे नाल नाल की स्टडी करते हो पॉलिटिकल साइंस ऑनर्स महिंद्रा कॉलेज दे विच हां जी दोनों ते थोड़े घर दे किदां सपोर्ट करदे ने सोशल मीडिया थानू ਹੁਣ ਕਰਦੇ ਹੀ ਸਪੋਰਟ ਕਰਦੇ ਆ ਇੱਥੇ ਅਸੀਂ ਜੋ ਵੀ ਆ ਕਰਦੇ ਆ ਕਰਕੇ ਹੀ ਹਾਂ ਕਿਉਂਕਿ ਸਾਡੀ ਵੀਡੀਓਜ਼ ਵੀ ਸਾਡੇ ਖੁਦ ਮਦਰ ਹੀ ਬਣਾਉਂਦੇ ਨੇ ਵੀ ਸਾਨੂੰ ਕਹਿ ਵੀ ਦਿੰਦੇ ਨੇ ਵੀ ਕਿ ਤੁਸੀਂ ਨੱਚ ਰਹੀਆਂ ਹੋ ਇਹ ਕਰ ਰਹੀਆਂ ਹੋ ਨਾ ਵੀ ਤੁਹਾਨੂੰ ਪਤਾ ਹੀ ਹੈ ਅੱਜ ਕੱਲ੍ਹ ਹੈ ਨਾ ਦੁਨੀਆ ਗਲਤ ਸੋਚਦੀ ਆ ਵੀ ਫਿਰ ਵੀ ਸਾਡੇ ਘਰ ਦੇ ਬਹੁਤ ਸਪੋਰਟ ਕਰਦੇ ਇੱਥੋਂ ਤੱਕ ਕਿ ਧੁੱਪੇ ਵੀ ਮੰਮਾ ਨੇ ਵੀਡੀਓਜ਼ ਬਣਾਉਣੀ ਸਾਡੇ ਤੁਹਾਡੇ ਮਦਰ ਵੀ ਵੀਡੀਓਜ਼ ਬਣਾਉਂਦੇ ਨੇ ਨਹੀਂ ਨਹੀਂ ਮਦਰ ਨਹੀਂ ਬਣਾਉਂਦੇ ਬਸ ਉਹਨਾਂ ਨੂੰ ਆਇਆ ਵੀ ਇੱਥੋਂ ਤੱਕ ਕਿ ਸਾਡੀ ਇੰਸਟਾ ਆਈਡੀ ਵੀ ਮੰਮਾ ਮੈਨੇਜ ਕਰਦੇ ਹਨ ਉਹਨਾਂ ਕੋਲੇ ਵੀ ਚੱਲਦੇ ਆ ਸਾਡੀ ਕੋਈ ਵੀ ਵੀਡੀਓ ਪੋਸਟ ਹੋਣੀ ਸਾਰਿਆਂ ਨਾਲ ਪਹਿਲਾਂ ਮੰਮਾ ਲਾਈਕ ਤੇ ਕਮੈਂਟ ਕਰਦੇ ਆ ਤੁਹਾਡਾ ਕੋਈ ਬ੍ਰਦਰ ਹਾਂਜੀ ਦੋਨਾਂ ਦੇ ਬ੍ਰਦਰ ਨੇ ਕੀ ਨਾਮ ਹੈ ਉਸਦਾ ਉਹਨਾਂ ਦਾ ਨਾਮ ਸੁਖਮ ਉਹ ਨਹੀਂ ਵੀਡੀਓ ਬਣਾਉਂਦੇ ਨਹੀਂ ਜੀ ਕਿਉਂ ਵੈਸੀ ਅੱਛਾ ਤੇ ਰਮਨੂ ਅਮਨੂ ਜੀ ਤੁਸੀਂ ਜਿੱਥੇ ਤੱਕ ਦੇਖਿਆ ਤੁਹਾਡੀ ਇੱਕ ਬੁਲਟ ਵਾਲੀ ਵੀਡੀਓ ਬਹੁਤ ਵਾਇਰਲ ਹੋਈ ਸੀ ਹਾਂਜੀ ਉਸ ਤੇ ਤੁਹਾਨੂੰ ਕਿਹੋ ਜਿਹੇ ਕਮੈਂਟਸ ਆਏ ਸੀ ਦੱਸੋ ਜੀ ਕਮੈਂਟ ਤਾਂ ਬਹੁਤ ਗੰਦੇ ਗੰਦੇ ਸੀਗੇ ਬਿਕੋਜ਼ ਲੋਕਾਂ ਦੀ ਸੋਚ ਉਵੇਂ ਦੀ ਹੈ ਲੋਕ ਕਹਿੰਦੇ ਸੀਗੇ ਤੁਸੀਂ ਡਿੱਗ ਜਾਓਗੇ ਇਹ ਕਰ ਜਾਓਗੇ ਤੁਹਾਡੇ ਸੱਟ ਲੱਗ ਜਾਏਗੀ ਬਾਕੀ ਸਾਨੂੰ ਕਮੈਂਟਸ ਨਾਲ ਕੋਈ ਫਰਕ ਨਹੀਂ ਪੈਂਦਾ ਕਿਉਂਕਿ ਸਾਡੇ ਘਰ ਦੇ ਪੂਰਾ ਸਪੋਰਟ ਕਰਦੇ ਆ ਸਾਨੂੰ ਸਾਡੇ ਘਰਦਿਆਂ ਨੇ ਸਿਰਫ ਇਹੀ ਗੱਲ ਕਹੀ ਕਿ ਕਮੈਂਟਸ ਨਾਲ ਕੋਈ ਉਹ ਨਹੀਂ ਕਰਨਾ ਕਮੈਂਟਸ ਨੂੰ ਪੜ੍ਹੋ ਨਾ ਤੁਸੀਂ ਉਹਨਾਂ ਨੂੰ ਅਵੋਇਡ ਕਰੋ ਅਤੇ ਤੁਹਾਨੂੰ ਸਭ ਤੋਂ ਜ਼ਿਆਦਾ ਕਿਹੜਾ ਸਿੰਗਰ ਵਧੀਆ ਲੱਗਦਾ ਮੇਰਾ ਫੇਵਰੇਟ ਸਿੰਗਰ ਨਿਰਵੈਰ ਪੰਨੂ ਹੈ ਅਤੇ ਤੁਹਾਡਾ ਰਣਜੀਤ ਬਾਵਾ ਤੁਹਾਨੂੰ ਨਿਰਵੈਰ ਪੰਨੂ ਦਾ ਕਿਹੜਾ ਸਭ ਤੋਂ ਜ਼ਿਆਦਾ ਗਾਣਾ ਵਧੀਆ ਲੱਗਦਾ
ਬਾਕੀ ਮੈਨੂੰ ਵੈਸੇ ਸਾਰੇ ਸੌਂਗ ਵਧੀਆ ਲੱਗਦੇ ਨੇ ਉਸਦੇ ਸਿਟੀ ਆਫ ਗੋਲਡ ਹਾਂ ਸਿਟੀ ਆਫ ਗੋਲਡ ਵਧੀਆ ਲੱਗਿਆ ਉਸ 'ਤੇ ਅਸੀਂ ਭੰਗੜਾ ਵੀ ਕੀਤਾ ਸੀਗਾ ਵੀਡੀਓ ਵੀ ਬਹੁਤ ਅੱਛੀ ਗਈ ਉਹਦੀ ਉਹਨਾਂ ਨੇ ਸ਼ੇਅਰ ਵੀ ਕੀਤੀ ਸੀ ਸਾਡੀ ਉਹ ਗਾਣਾ ਕਿਉਂ ਵਧੀਆ ਲੱਗਦਾ ਬਸ ਦਿਲ ਨੂੰ ਲੱਗਿਆ ਅੱਛਾ ਅਤੇ ਤੁਹਾਨੂੰ ਰਣਜੀਤ ਬਾਵਾ ਦਾ ਤੇਰੀ ਦਿੱਤੀ ਫੁਲਕਾਰੀ ਦੀ ਮੈਂ ਮਾਰ ਲਾ ਬੁੱਕਲ ਜਦੋਂ ਸੋਨਿਆ ਯਾਦ ਤੇ ਕਿਉਂ ਵੈਸੇ ਮਤਲਬ ਕਿ ਮਿਊਜ਼ਿਕ ਵੀ ਬਹੁਤ ਸੋਹਣਾ ਸੀਗਾ ਮੇਰਾ ਐਵੇਂ ਵੀ ਨਹੀਂ ਹੈਗਾ ਵੀ ਸਾਰੇ ਹੀ ਮੇਰੇ ਵੀ ਆਪਾਂ ਕਹਿ ਸਕੀਏ ਵੀ ਇਹ ਮੇਰਾ ਫੇਵਰੇਟ ਹੈ ਮੈਂ ਇਹਦੇ ਹੀ ਸੌਂਗ ਸੁਣਦੀ ਹਾਂ ਜਿੰਨਾ ਦਾ ਮੈਨੂੰ ਸੌਂਗ ਦਿਲ ਨੂੰ ਲੱਗਦਾ ਉਹ ਮੈਂ ਸੁਣਦੀ ਹਾਂ ਬਸ ਉਹ 'ਤੇ ਵੀਡੀਓ ਵੀ ਬਣ ਜਾਂਦੀ ਹੈ ਹਾਂਜੀ ਤੁਹਾਨੂੰ ਕੋਈ ਇਹੋ ਜਿਹੀ ਬਚਪਨ ਦੀ ਗੱਲ ਯਾਦ ਹੋਵੇ ਹਾਂਜੀ ਕਿਹੜੀ ਤੁਹਾਡੇ ਨਾਲ ਬੀਤੀ ਹੋਵੇ ਬਹੁਤ ਨੇ ਕਿਹੜੀ ਦੋ ਤਿੰਨ ਦੱਸ ਦਿਓ ਇੱਕ ਅਸੀਂ ਨਾ ਮਤਲਬ ਛੋਟੇ ਹੁੰਦੇ ਤੋਂ ਇਕੱਠੇ ਸੀਗੇ ਹੈ ਨਾ ਵੀ ਘਰ ਸਾਡੇ ਇਕੱਠੇ ਇਕੱਠੇ ਸੀ ਪਾਪਾ ਵੀ ਡਿਊਟੀ ਸੇਮ ਕਰਦੇ ਸੀ ਬ੍ਰਦਰ ਵੀ ਫਰੈਂਡ ਸੀ ਮੰਮਾ ਵੀ ਫਰੈਂਡ ਸੀਗੇ ਅਤੇ ਅਸੀਂ ਸ਼ਾਮ ਨੂੰ ਗੁਰਦੁਆਰੇ ਪਾਠ ਕਰਦੇ ਹੁੰਦੇ ਸੀ ਰਹਿਰਾਜ ਸਾਹਿਬ ਜੀ ਦਾ ਅਤੇ ਉੱਥੇ ਅਸੀਂ ਸੇਵਾ ਕਰਨ ਜਾਂਦੇ ਹੁੰਦੇ ਸੀਗੇ ਉੱਥੇ ਬਹੁਤ ਛੋਟੇ ਛੋਟੇ ਡੋਗ ਸੀਗੇ ਅਤੇ ਇਹਨਾਂ ਨੇ ਮੈਨੂੰ ਕਿਹਾ ਸੀਗਾ ਵੀ ਉੱਥੋਂ ਝਾੜੂ ਚੱਕ ਕੇ ਲੈ ਕੇ ਆਓ ਅਤੇ ਉਹ ਸਾਡੇ ਪਿੱਛੇ ਪੈ ਗਏ ਸੀਗੇ ਹਾਂ ਉਦੋਂ ਬਸ ਬਚ ਹੀ ਗਏ ਸੀ ਕਹਿੰਦਾ ਮਤਲਬ ਬਹੁਤ ਜ਼ਿਆਦਾ ਭੱਜੇ ਸੀ ਅਸੀਂ ਇੱਕ ਉਹ ਪਲ ਬਹੁਤ ਯਾਦ ਆ ਅਤੇ ਇੱਕ ਹੋਲੀ ਵਾਲੇ ਦਿਨ ਨਵਾਂ ਨਵਾਂ ਗੁਰਦੁਆਰਾ ਪੇਂਟ ਹੋਇਆ ਸੀਗਾ ਅਸੀਂ ਜਾਣ ਕੇ ਉਹਨਾਂ ਦੀ ਕੰਧ ਖਰਾਬ ਕੀਤੀ ਸੀ ਉਦੋਂ ਵੀ ਘਰ ਲਾਂਭਾ ਆਇਆ ਸੀ ਸਾਡੇ ਅਤੇ ਇੱਕ ਇਹ ਮੈਡਮ ਸਕੂਲ ਦੇ ਵਿੱਚ ਕੀ ਕਰਦੇ ਸੀ ਸੀਟੀਆਂ ਮਾਰੀਆਂ ਮੁੰਡਿਆਂ ਦਾ ਨਾਮ ਲਾਉਂਦੇ ਹੁੰਦੇ ਸੀ ਅਤੇ ਤੁਸੀਂ ਕਿਹੜੇ ਕੰਟੈਂਟ 'ਤੇ ਵੀਡੀਓ ਬਣਾਉਂਦੇ ਹੋ ਭੰਗੜਾ ਹੀ ਸਾਡਾ ਉਹ ਹੈ ਕਈ ਬੰਦੇ ਜਿਵੇਂ ਲਿਪਸਿੰਗ 'ਤੇ ਵੀ ਕੰਟੈਂਟ 'ਤੇ ਵੀਡੀਓ ਬਣਾਉਂਦੇ ਆ ਤੁਸੀਂ ਉਸ 'ਤੇ ਕੰਟੈਂਟ 'ਤੇ ਕਿਉਂ ਨਹੀਂ ਬਣਾਉਂਦੇ ਲਿਪਸਿੰਗ 'ਤੇ ਵੀ ਬਣਾਉਂਦੇ ਹਾਂ ਬਟ ਸਾਨੂੰ ਐਵੇਂ ਵੀ ਸਾਨੂੰ ਲੋਕ ਨਾ ਇੱਕ ਸਿੰਪਲ ਜਿਹੀ ਲੁੱਕ 'ਚ ਬਹੁਤ ਪਸੰਦ ਕਰਦੇ ਆ ਸਿੰਪਲ ਸੂਟ ਹੈ ਨਾ ਗੁੱਤ ਵਗੈਰਾ ਅਤੇ ਡਾਂਸ ਵੀਡੀਓ ਨੂੰ ਜ਼ਿਆਦਾ ਸਾਡੀ ਵਾਇਰਲ ਵੀ ਉਹੀ ਹੁੰਦੀਆਂ ਨੇ ਤਾਂ ਫਿਰ ਅਸੀਂ ਉਹਨੂੰ ਹੀ ਕੰਟੀਨਿਊ ਕਰਦੇ ਹਾਂ ਵੀ ਅਸੀਂ ਇਸ 'ਤੇ ਬਣਾਈ ਵੀ ਸਾਨੂੰ ਪਤਾ ਹੀ ਹੈ ਸਾਡੀ ਇਹ ਵੀਡੀਓ ਚੜ੍ਹਨੀ ਹੈ ਅਤੇ ਤੁਸੀਂ ਇੱਕ ਇੰਸਟਾਗ੍ਰਾਮ 'ਤੇ ਪੇਡ ਪ੍ਰਮੋਸ਼ਨ ਲਿਖਿਆ ਹੋਇਆ ਉਹਦਾ ਕੀ ਪ੍ਰੋਸੈਸ ਹੈ ਉਹਦਾ ਵੀ ਪ੍ਰੋਸੈਸ ਹੈਗਾ ਜੀ ਜਿਵੇਂ ਦੇਖੋ ਅਸੀਂ ਵੀਡੀਓ ਤਾਂ ਬਣਾਉਣੀ ਹੁੰਦੀ ਆ ਸੌਂਗ 'ਤੇ ਇਹ ਹੁੰਦਾ ਵੀ ਸਾਨੂੰ ਕੰਪਨੀਜ਼ ਪ੍ਰਮੋਸ਼ਨ ਦਿੰਦੀਆਂ ਨੇ ਅਤੇ ਅਸੀਂ ਉਹ ਪ੍ਰਮੋਸ਼ਨ ਕਰਦੇ ਹਾਂ ਤੁਸੀਂ ਕੋਲਾਬਰੇਸ਼ਨ ਵੀ ਕਰਦੇ ਹੋ ਹਾਂਜੀ ਕੋਲਾਬਰੇਸ਼ਨ ਵੀ ਕਰਦੇ ਹਾਂ ਕਿਹਦੇ ਕਿਹਦੇ ਨਾਲ ਕੀਤੀ ਅੱਜ ਤੱਕ ਅਸੀਂ ਮਤਲਬ ਕਿ ਇੰਨੇ ਨਾਲ ਨਹੀਂ ਕੀਤੀ ਹਲੇ ਵੀ ਸਾਨੂੰ ਅਸੀਂ ਇੱਕ ਵਾਰੀ ਕੀਤੀ ਸੀ ਮੋਹਾਲੀ ਵਿੱਚ ਕੀਤੀ ਸੀਗੀ ਉਦੋਂ ਵੀ ਸੂਟ ਵਗੈਰਾ ਦੀ ਕੋਲਾਬਰੇਸ਼ਨ ਕਰਦੇ ਐਵੇਂ ਤਾਂ ਕਰਦੇ ਰਹਿੰਦੇ ਹਾਂਜੀ ਤੁਸੀਂ ਵੀ ਸੋਚਦੇ ਹੋਵੋਗੇ ਕਿ ਯਾਰ ਇਹਦੇ ਨਾਲ ਕੋਲਾਬ ਕਰੀਏ ਅਸੀਂ ਉਹੇ ਜਿਹਾ ਕੋਈ ਫੇਵਰੇਟ ਹਾਂ ਬਾਨੀ ਸੰਧੂ ਨਾਲ ਸਾਨੂੰ ਕੋਲੈਬ ਆਈ ਸੀਗੀ ਉਹ ਕਿਸੇ ਰੀਜ਼ਨ ਦੇ ਕਾਰਨ ਹੈ ਨਾ ਕੋਵਿਡ ਦੇ ਕਾਰਨ ਕੈਂਸਲ ਹੋ ਗਿਆ ਸੀਗਾ ਹਾਂਜੀ ਤੁਹਾਡਾ ਕੋਈ ਇਹੋ ਜਿਹਾ ਕੰਪੀਟੀਟਰ ਜਿਹਨੂੰ ਤੁਸੀਂ ਪਿੱਛੇ ਛੱਡਣਾ ਚਾਹੋ ਅਸੀਂ ਖੁਦ ਹੀ ਹਾਂ ਅਸੀਂ ਆਪਣੇ ਆਪ ਨੂੰ ਪਿੱਛੇ ਛੱਡਣਾ ਹੈ ਅੱਛਾ ਰਮਨੂ ਜੀ ਤੁਹਾਡੀ ਮਨਪਸੰਦ ਜਗ੍ਹਾ ਜਿੱਥੇ ਤੁਸੀਂ ਸੋਚਿਆ ਹੋਵੇ ਜਾਣਾ ਮੇਰੀ ਮਨਪਸੰਦ ਜਗ੍ਹਾ ਕੈਨੇਡਾ ਸੇਮ ਵੀ ਜਾਣਾ ਦੋਨਾਂ ਨੇ ਹੀ ਜਾਣਾ ਇਕੱਠੇ ਅਤੇ ਤੁਸੀਂ ਉੱਥੇ ਜਾ ਕੇ ਕੀ ਕਰਨਾ ਚਾਹੁੰਦੇ ਹੋ ਮੈਂ ਜਸਟ ਘੁੰਮਣ ਫਿਰਨ ਲਈ ਜਾਣਾ ਚਾਹੁੰਦੀ ਹਾਂ ਬਿਕੋਜ਼ ਮੈਂ ਆਪਣੀ ਕੰਟਰੀ ਨਹੀਂ ਛੱਡਣਾ ਚਾਹੁੰਦੀ ਬਾਕੀ ਘਰਦੇ ਕਹਿੰਦੇ ਆ ਕਿ ਚੱਲ ਜਾਓ ਕੁਛ ਕੋਵਿਡ ਕਰਕੇ ਵੀ ਹੋ ਗਿਆ ਸੀਗਾ ਕਿ ਨਹੀਂ ਜਾ ਪਾਏ ਹਾਂਜੀ ਅਤੇ ਤੁਸੀਂ ਮੇਰਾ ਵੀ ਇਹ ਵੀ ਜਾਣਾ ਦੋਨਾਂ ਨੇ ਜਾਣਾ ਸੀ ਵੀ ਸ਼ੁਰੂ ਤੋਂ ਇਕੱਠੇ ਆ ਨਾ ਮਤਲਬ ਫਿਰ ਦਿਲ ਜਾ ਵੀ ਨਹੀਂ ਲੱਗਦਾ ਕਈ ਵਾਰ ਐਵੇਂ ਹੁੰਦਾ ਦੋ ਜਿਵੇਂ ਕੋਵਿਡ ਕਰਕੇ ਪਿਛਲੇ ਹੈ ਨਾ ਸਾਲ ਵੀ ਆਪਾਂ 3-4 ਮਹੀਨੇ ਅਸੀਂ ਮਿਲੇ ਨਹੀਂ ਸੀਗੇ ਸਾਡਾ ਰੋ ਰੋ ਕੇ ਬੁਰਾ ਹਾਲ ਹੋ ਜਾਣਾ ਵੀ ਵੀਡੀਓ ਕਾਲ ਕਰੀ ਜਾਣੀ ਫਿਰ ਐਵੇਂ ਵੀ ਇਕੱਠੇ ਜਾਈਏ ਜਿੱਥੇ ਵੀ ਜਾਈਏ ਦੋਨੋਂ ਇਕੱਠੇ ਹੋਈਏ ਅੱਛਾ ਜੀ ਤੁਹਾਡੀ ਹੋਬੀਜ਼ ਕੀ ਨੇ ਤੁਸੀਂ ਵਿਹਲੇ ਟਾਈਮ ਕੀ ਕਰਦੇ ਹੋ ਮੇਰੀ ਹੋਬੀਜ਼ ਤਾਂ ਵੈਸੇ ਬਹੁਤ ਹੈ ਬਟ ਮੈਨੂੰ ਆਰਟ ਦਾ ਬਹੁਤ ਜ਼ਿਆਦਾ ਸ਼ੌਂਕ ਹੈ ਅਤੇ ਤੁਹਾਨੂੰ ਸੌਂਗ ਸੁਣਨਾ ਮੂਵੀਜ਼ ਦੇਖਣੀ ਤੁਹਾਡੀ ਸਭ ਤੋਂ ਫੇਵਰੇਟ ਮੂਵੀ ਮੈਨੂੰ ਮੂਵੀਜ਼ ਦਾ ਬਿਲਕੁਲ 1% ਸ਼ੌਂਕ ਨਹੀਂ ਹੈ ਮੇਰੇ ਖਿਆਲ 'ਚ ਮੈਂ ਇੱਕ ਦੇਖੀ ਹੋਣੀ ਆ ਉਹ ਵੀ ਪੰਜਾਬੀ ਰੱਬ ਦਾ ਰੇਡੀਓ ਰੱਬ ਦਾ ਰੇਡੀਓ ਉਸ 'ਚ ਕੀ ਵਧੀਆ ਲੱਗਿਆ ਤੁਹਾਨੂੰ ਉਹਨਾਂ ਦੀ ਜਿਹੜੀ ਸਟੋਰੀ ਸੀ ਬਹੁਤ ਸੋਹਣੀ ਸੀ ਉਹ ਦਿਲ ਨੂੰ ਲੱਗੀ ਬਸ 2-3 ਵਾਰ ਦੇਖੀ ਉਹੀ ਮੂਵੀ ਮੈਂ ਜਿਹੜੀ ਆ ਵੀ ਦਿਲ ਲਾ ਕੇ ਦੇਖੀ ਆ ਅਤੇ ਉਹੀ ਵਧੀਆ ਲੱਗੀ ਅੱਛਾ ਜੀ ਗੱਲ ਕਰੀਏ ਇੰਸਟਾ ਦੀ ਅੱਜ ਤੱਕ ਤੁਸੀਂ ਇੰਸਟਾ 'ਤੇ ਕੀ ਅਚੀਵ ਕਰ ਲਿਆ ਲੋਕਾਂ ਦਾ ਪਿਆਰ ਲੋਕਾਂ ਦਾ ਪਿਆਰ ਹਾਂਜੀ ਜਿੱਦਾਂ ਕਿ ਤੁਸੀਂ ਜਾਣਦੇ ਹੋ ਤੁਹਾਡੇ ਫੈਨਸ ਤੁਹਾਨੂੰ ਮੈਸੇਜ ਕਰਦੇ ਨੇ ਤੁਹਾਨੂੰ ਇਹੋ ਜਿਹਾ ਕਿਹੜਾ ਫੈਨ ਸਭ ਤੋਂ ਜ਼ਿਆਦਾ ਯਾਦ ਹੈ ਜਿਹਦਾ ਤੁਹਾਨੂੰ ਮੈਸੇਜ ਆਇਆ ਹੋਵੇ ਬਹੁਤ ਵਧੀਆ ਹਾਂ ਇੱਕ ਸਾਡੇ ਕਾਲਜ 'ਚ ਕੁੜੀ ਆ ਮਤਲਬ ਕਿ ਉਹਨੇ ਸਾਡੀ ਵੀਡੀਓ ਜਿਹੜੀ ਵੀ ਅਸੀਂ ਪੋਸਟ ਕਰਨੀ ਆ ਉਹ ਸਾਨੂੰ ਮੈਂਸ਼ਨ ਵੀ ਕਰਨੀ ਆ ਉਹਨਾਂ ਦਾ ਨਾਮ ਵੀ ਰਮਨ ਹੈ ਅਤੇ ਉਹਨਾਂ ਨੇ ਵਟਸਐਪ 'ਤੇ ਵੀ ਉਹ ਸਟੋਰੀ ਪਾਉਣੀ ਹੈ ਅੱਛਾ ਜੀ ਤੁਹਾਡੇ ਕੋਈ ਫਰੈਂਡ ਸਰਕਲ 'ਚ ਇਹੋ ਜਿਹਾ ਫਰੈਂਡ ਹੋਵੇ ਜੋ ਤੁਹਾਨੂੰ ਬਹੁਤ ਸਪੋਰਟ ਕਰਦਾ ਹੋਵੇ ਸੋਸ਼ਲ ਮੀਡੀਆ 'ਤੇ ਹਾਂਜੀ ਸਾਡੇ ਨਾਲ ਹੈਗੀ ਆ ਹਰਮਨ ਹਰਮਨ ਕੁੜੀ ਹਾਂਜੀ ਉਹਨਾਂ ਦਾ ਪੂਰਾ ਨਾਮ ਕੀ ਹੈ ਹਰਮਨਜੋਤ ਕੌਰ ਹਰਮਨਜੋਤ ਕੌਰ ਅਤੇ ਤੁਸੀਂ ਉਹਨਾਂ ਨੂੰ ਕਦ ਤੋਂ ਜਾਣਦੇ ਹੋ
ਅਸੀਂ ਕਾਲਜ ਦੇ ਵਿੱਚ ਹੀ ਮਿਲੇ ਸੀਗੇ ਅਸੀਂ ਸ਼ੁਰੂ ਤੋਂ ਮਤਲਬ ਦੋਨੋਂ ਸੀਗੇ ਵੀ ਸਕੂਲਿੰਗ ਵੀ ਸਾਡੀ ਇਕੱਠੀ ਹੋਈ ਆ ਹੈ ਨਾ ਇਕੱਠੀ ਰਹਿਣਾ ਪਰ ਉਹ ਸਾਡੇ ਵਿੱਚ ਐਵੇਂ ਦੀ ਕੁੜੀ ਆ ਵੀ ਉਹਨੇ ਸਾਡਾ ਹਮੇਸ਼ਾ ਜਿੱਥੇ ਵੀ ਦੇਖਿਆ ਫਾਇਦਾ ਹੀ ਦੇਖਿਆ ਤਾਂ ਅੱਛਾ ਰਮਨੂ ਅਮਨੂ ਜੀ ਜੇ ਗੱਲ ਕਰੀਏ ਤੁਹਾਨੂੰ ਕੋਈ ਇਹੋ ਜਿਹੀ ਤੁਹਾਡੀ ਖੁਸ਼ੀ ਦਾ ਪਲ ਯਾਦ ਹੋਵੇ ਜੋ ਬਹੁਤ ਹੀ ਖੁਸ਼ ਪਲ ਹਾਂਜੀ ਹੈਗਾ ਬਚਪਨ 'ਚ ਅਸੀਂ ਲੜ ਪਏ ਸੀਗੇ ਇੱਕ ਵਾਰੀ ਤੁਹਾਨੂੰ ਪਤਾ ਨਿਆਣੀ ਜੀ ਮੱਤ ਹੁੰਦੀ ਹੈ ਅਤੇ ਅਸੀਂ 3 ਸਾਲ ਨਹੀਂ ਬੁਲਾਇਆ ਸੀਗਾ ਅਤੇ ਫਿਰ ਅਸੀਂ 3 ਸਾਲ ਬਾਅਦ ਸਕੂਲ ਦੇ ਵਿੱਚ ਮਿਲੇ ਸੀ +1 ਦੇ ਵਿੱਚ ਉਹ ਪਲ ਸਾਡੇ ਲਈ ਬਹੁਤ ਯਾਦਗਾਰ ਹੈ ਵੀ ਅਸੀਂ 3 ਸਾਲ ਬਾਅਦ ਪਹਿਲੀ ਵਾਰ ਸੀਗਾ ਵੀ ਇੰਨਾ ਲੜੇ ਅਤੇ ਉਸ ਤੋਂ 3 ਸਾਲ ਬਾਅਦ ਫਿਰ ਅਸੀਂ ਬੁਲਾਇਆ ਉਸ ਤੋਂ ਬਾਅਦ ਅਸੀਂ ਹੁਣ ਇਕੱਠੀ ਹਾਂ ਅੱਛਾ ਤੁਹਾਡਾ ਸੋਸ਼ਲ ਮੀਡੀਆ ਤੋਂ ਅਲੱਗ ਕੋਈ ਡ੍ਰੀਮ ਹੋਵੇ ਹਾਂਜੀ ਕੀ ਮੈਨੂੰ ਮਾਡਲਿੰਗ ਲਾਈਨ ਸੱਚੀ ਬਹੁਤ ਵਧੀਆ ਲੱਗਦੀ ਆ ਪਰ ਕਿਤੇ ਨਾ ਕਿਤੇ ਡਰ ਵੀ ਲੱਗਦਾ ਹੈ ਹਾਂਜੀ ਘਰਦਿਆਂ ਨੂੰ ਹੁੰਦਾ ਵੀ ਨਾ ਸਾਡੇ ਬੱਚਿਆਂ ਨਾਲ ਕੁਝ ਗਲਤ ਨਾ ਹੋ ਜੇ ਬਸ ਉਸ ਚੀਜ਼ ਤੋਂ ਬਟ ਮੈਨੂੰ ਇਹ ਲਾਈਨ ਬਹੁਤ ਵਧੀਆ ਲੱਗਦੀ ਆ ਆਫਰ ਵੀ ਆਏ ਨੇ ਪਰ ਮੈਂ ਕਿਤੇ ਨਾ ਕਿਤੇ ਹਮੇਸ਼ਾ ਨਾ ਹੀ ਕੀਤੀ ਆ ਵੀ ਜਿਵੇਂ ਮੇਰੇ ਘਰ ਦੇ ਖੁਸ਼ ਨੇ ਮੈਂ ਉਹਨਾਂ ਦੀ ਖੁਸ਼ੀ ਦੇਖਣੀ ਆ ਕਿਉਂਕਿ ਸਾਨੂੰ ਇੰਨਾ ਸਪੋਰਟ ਕਰਦੇ ਕਦੀ ਉਹਨਾਂ ਨੇ ਵੀਡੀਓਜ਼ ਬਣਾਉਣ ਨੂੰ ਨਹੀਂ ਮਨਾ ਕੀਤਾ ਜਿੱਥੇ ਅਸੀਂ ਕਹਿੰਦੇ ਹਾਂ ਅਸੀਂ ਕਦੀ ਐਵੇਂ ਨਹੀਂ ਕਹਿੰਦੇ ਵੀ ਅਸੀਂ ਇੱਥੇ ਜਾ ਰਹੇ 10 ਮਿੰਟ ਸਾਨੂੰ ਕਦੀ ਕਾਲ ਨਹੀਂ ਆਉਂਦਾ ਉਹਨਾਂ ਨੂੰ ਪਤਾ ਵੀ ਇਹ ਸਹੀ ਹੈ ਵੀ ਹੈ ਨਾ ਇਹਨਾਂ ਨੇ ਵਾਪਸ ਆ ਹੀ ਜਾਣਾ ਫਿਰ ਮੇਰੇ ਪਾਪਾ ਨੂੰ ਨਹੀਂ ਵਧੀਆ ਲੱਗਦੀ ਮਾਡਲਿੰਗ ਲਾਈਨ ਨਾ ਇਹਨਾਂ ਦੇ ਨੂੰ ਫਿਰ ਅਸੀਂ ਉਹ ਜਾਂਦੇ ਵੀ ਨਹੀਂ ਪਰ ਸ਼ੌਂਕ ਆ ਇੱਕ ਅੱਛਾ ਜਿੱਦਾਂ ਕਿ ਤੁਸੀਂ ਕਿਹਾ ਤੁਹਾਨੂੰ ਆਫਰ ਵੀ ਆਈ ਹੈ ਤੁਹਾਨੂੰ ਸ਼ਾਰਟ ਫਿਲਮ ਦੀ ਆਫਰ ਆਈ ਹੈ ਯਾਰ ਸੌਂਗਸ ਦੀ ਨਹੀਂ ਸੌਂਗ ਦੀ ਵੀ ਆਈ ਹੋਈ ਹੈ ਕਿਹੜੇ ਸੌਂਗ ਦੀ ਉਹ ਮੇਰੇ ਖਿਆਲ 'ਚ ਮੈਨੂੰ ਸਿੰਗਰ ਦਾ ਨੇਮ ਨਹੀਂ ਯਾਦ ਆ ਰਿਹਾ ਬਹੁਤ ਆਈਆਂ ਹੋਈਆਂ ਨੇ ਮਤਲਬ ਫਿਰ ਮਨਾ ਹੀ ਕੀਤਾ ਗਾ ਜੇ ਤੁਹਾਨੂੰ ਕਿਸੇ ਸਿੰਗਰ ਨਾਲ ਕੰਮ ਕਰਨ ਦਾ ਮੌਕਾ ਮਿਲੇ ਤਾਂ ਤੁਸੀਂ ਕਿਹਨਾਂ ਨਾਲ ਕਰੋਗੇ ਰਣਜੀਤ ਬਾਬਾ ਤੁਸੀਂ ਨਿਰਵੈਰ ਪੰਨੂ ਅੱਛਾ ਨਿਰਵੈਰ ਪੰਨੂ ਜੇ ਫਿਲਮ 'ਚ ਕੰਮ ਕਰਨ ਦਾ ਮੌਕਾ ਮਿਲੇ ਉਹ ਵੀ ਉਹਨਾਂ ਨਾਲ ਹੀ ਤੁਸੀਂ ਤਰਸੇਮ ਜੱਸੜ ਅੱਛਾ ਜੀ ਜੇ ਜਿਵੇਂ ਹੁਣ ਟਿਕਟੋਕ ਬੰਦ ਹੋ ਗਿਆ ਸੀ ਤਾਂ ਉਹਦੇ ਨਾਲ ਤੁਹਾਡੇ 'ਤੇ ਕੀ ਅਸਰ ਪਿਆ ਇੱਕ ਖੁਸ਼ੀ ਵੀ ਸੀ ਚਲੋ ਸਾਡਾ ਅਸੀਂ ਪੜ੍ਹਾਈ 'ਚ ਸ਼ੁਰੂ ਤੋਂ ਬਹੁਤ ਵਧੀਆ ਸੀਗੇ ਵੀ ਸਾਨੂੰ ਸੀਗਾ ਚਲੋ ਯਾਰ ਵਧੀਆ ਹੋਇਆ ਵੀ ਸਾਡਾ ਇੰਟਰਸਟ 'ਚ ਸੀਗਾ ਵੀ ਸਾਡੀ ਵੀਡੀਓ ਵਾਇਰਲ ਹੁੰਦੀ ਸੀ ਸਾਨੂੰ ਫਿਰ ਅੰਦਰੋਂ ਹੁੰਦਾ ਸੀ ਅਸੀਂ ਵੀਡੀਓਜ਼ ਬਣਾਈਏ ਫਿਰ ਕਿਤੇ ਨਾ ਕਿਤੇ ਸਾਨੂੰ ਐਂ ਵੀ ਹੋਣਾ ਵੀ ਇੰਨਾ ਪਿਆਰ ਲੈ ਕੇ ਹੈ ਨਾ ਵੀ ਬੰਦ ਵੀ ਹੋ ਗਿਆ ਫਿਰ ਸਾਨੂੰ ਐਂ ਵੀ ਹੁੰਦਾ ਚੱਲ ਯਾਰ ਅਮਨ ਮੈਂ ਇਹਨਾਂ ਨੂੰ ਕਹਿਣਾ ਵੀ ਅਮਨ ਨੂੰ ਚੱਲ ਯਾਰ ਵਧੀਆ ਆਪਾਂ ਪੜ੍ਹਾਈ ਵੱਲ ਦੁਬਾਰਾ ਹੋ ਜਾਂਗੇ ਆਪਾਂ ਪਹਿਲਾਂ ਇੰਨੇ ਵਧੀਆ ਨੰਬਰ ਲੈਂਦੇ ਸੀ ਹੁਣ ਸਾਰਾ ਪੜ੍ਹਾਈ 'ਚ ਫੋਕਸ ਸਾਡਾ ਬਿਲਕੁਲ ਜ਼ੀਰੋ ਹੋ ਰਿਹਾ ਪਰ ਫਿਰ ਵੀ ਅਸੀਂ ਬਹੁਤ ਕੋਸ਼ਿਸ਼ ਕਰਦੇ ਹਾਂ ਪਰ ਕੋਈ ਗੱਲ ਨਹੀਂ ਹੁਣ ਇੰਸਟਾ ਆ ਗਿਆ ਇੰਸਟਾ 'ਤੇ ਵੀ ਉਵੇਂ ਅਸੀਂ ਜੇ ਇੰਸਟਾਗ੍ਰਾਮ ਬੰਦ ਹੋ ਗਿਆ ਫਿਰ ਹੋਰ ਬਹੁਤ ਐਪ ਹੈ ਨਹੀਂ ਫਿਰ ਜੇ ਬੰਦ ਹੋ ਗਿਆ ਤਾਂ ਵੀ ਚਲੋ ਲੋਕਾਂ ਦਾ ਪਿਆਰ ਤਾਂ ਸਾਡੇ ਕੋਲ ਹੈਗਾ ਹੀ ਆ ਜੇ ਕਿਸੇ ਹੋਰ ਐਪ 'ਤੇ ਜਾਵਾਂਗੇ ਉੱਥੇ ਲੋਕ ਸਾਨੂੰ ਫੋਲੋ ਕਰਨਗੇ ਆਪਣਾ ਪਿਆਰ ਉਵੇਂ ਦੇਣਗੇ ਜਿਵੇਂ ਸਾਨੂੰ ਟਿਕਟੋਕ 'ਤੇ ਪਿਆਰ ਮਿਲਿਆ ਸੀ ਉਵੇਂ ਸਾਨੂੰ ਇੰਸਟਾ 'ਤੇ ਵੀ ਬਹੁਤ ਪਿਆਰ ਮਿਲ ਰਿਹਾ ਹਾਂਜੀ ਐਵੇਂ ਇੱਕ MX ਚੱਕਾ ਟੈਕ ਐਪ ਹੈ ਉਸ 'ਤੇ ਵੀ ਸਾਡੇ 2 ਮਿਲੀਅਨ ਹੋਣ ਵਾਲੇ ਨੇ ਅੱਛਾ ਅਮਨੂ ਰਮਨੂ ਜੀ ਜੇ ਗੱਲ ਕਰੀਏ ਤੁਸੀਂ ਰੀਲਸ ਬਣਾਉਂਦੇ ਹੋ ਹਾਂਜੀ ਤੁਸੀਂ ਕਦੇ ਇੱਕ ਸੌਂਗ ਪਿੱਛੇ ਲੜੇ ਹੋ ਰੀਲਸ ਬਣਾਉਂਦੇ ਹੋਏ ਹਾਂਜੀ ਲੜੇ ਹਾਂ ਨਹੀਂ ਸੌਂਗਸ ਪਿੱਛੇ ਨਹੀਂ ਲੜੇ ਜਿਵੇਂ ਹੁਣ ਸਾਨੂੰ ਪ੍ਰਮੋਸ਼ਨਸ ਆਉਂਦੀਆਂ ਨੇ ਸਾਨੂੰ ਉਹ ਤਾਂ ਜਿਵੇਂ ਉਹ ਕਹਿੰਦੇ ਨੇ ਜਿਸ ਪੈਰੇ 'ਤੇ ਬਣਾਉਣੀ ਹੈ ਵੀਡੀਓ ਉਸ 'ਤੇ ਬਣਾਉਣੀ ਹੀ ਪੈਂਦੀ ਹੈ ਕਈ ਵਾਰ ਐਵੇਂ ਹੋ ਜਾਂਦਾ ਹੈ ਕਿ ਹਾਂ ਨਹੀਂ ਯਾਰ ਇਸ 'ਤੇ ਨਹੀਂ ਬਣਾਉਣੀ ਫਿਰ ਸਾਨੂੰ ਥੋੜ੍ਹੀ ਬਹੁਤ ਲੜਾਈ ਹੋ ਜਾਂਦੀ ਹੈ ਇੱਕ ਵਾਰ ਮੈਂ ਇਹਦੇ ਘਰ ਵੀਡੀਓ ਬਣਾਉਣ ਗਈ ਹੋਈ ਸੀਗੀ ਔਰ ਸਾਡੇ 'ਚ ਝਗੜਾ ਹੋ ਗਿਆ ਥੋੜ੍ਹੀ ਬਹਿਸ ਹੋ ਗਈ ਕਿ ਨਹੀਂ ਇਸ 'ਤੇ ਨਹੀਂ ਬਣਾਉਣੀ ਫਿਰ ਮੈਂ ਰੁਸ ਕੇ ਘਰ ਚਲੀ ਗਈ ਸੀ ਆਪਣੇ ਫਿਰ 2-3 ਦਿਨ ਅਸੀਂ ਨਹੀਂ ਬੁਲਾਇਆ ਇੱਕ ਦੂਜੇ ਨੂੰ ਅਮਨੂ ਰਮਨੂ ਜੀ ਜਿੱਦਾਂ ਕਿ ਤੁਸੀਂ ਜਾਣਦੇ ਹੋ ਤੁਹਾਡੇ ਫੈਨਸ ਨੇ ਸਾਡੇ ਪਲੇਟਫਾਰਮ ਰਾਹੀਂ ਤੁਸੀਂ ਉਹਨਾਂ ਨੂੰ ਕੁਛ ਦੱਸਣਾ ਚਾਹੋਗੇ ਜ਼ਰੂਰ ਜੀ ਇੱਕ ਤਾਂ ਜਿਹੜੇ ਗਲਤ ਬੋਲਦੇ ਨੇ ਗਲਤ ਸਾਨੂੰ ਐਵੇਂ ਬੋਲਿਆ ਜਾਂਦਾ ਵੀ ਇਹ ਨੱਚਦੀਆਂ ਨੇ ਗਲਤ ਸਾਨੂੰ ਉਹ ਬੋਲੇ ਜਿਹੜਾ ਖੁਦ ਨਾ ਨੱਚੇ ਆਪਾਂ ਵਿਆਹ ਸ਼ਾਦੀ 'ਚ ਵੀ ਤਾਂ ਨੱਚਦੇ ਹਾਂ ਗਲਤ ਉਹ ਬੋਲੇ ਜੇ ਅਸੀਂ ਕੋਈ ਗਲਤ ਕੱਪੜੇ ਪਾ ਕੇ ਨੱਚੀਏ ਫਿਰ ਵੀ ਸਾਨੂੰ ਕਹਿਣ ਅਸੀਂ ਸਿੰਪਲ ਲੁੱਕ 'ਚ ਨੱਚਦੇ ਹਾਂ ਕਿਤੇ ਨਾ ਕਿਤੇ ਸਾਨੂੰ ਹਰਟ ਵੀ ਹੁੰਦਾ ਵੀ ਸਾਨੂੰ ਕਿਉਂ ਗਲਤ ਕਹਿੰਦੇ ਇੰਨਾ ਗਲਤ ਤਾਂ ਅਸੀਂ ਕਰ ਵੀ ਨਹੀਂ ਰਹੇ ਹੈ ਨਾ ਅਤੇ ਪਰ ਫਿਰ ਵੀ ਚਲੋ ਥੈਂਕ ਯੂ ਹੀ ਹੈ ਗਲਤ ਬੋਲਦੇ ਬੋਲੀ ਚਲੋ ਹੁਣ ਕੋਈ ਚੱਕਰ ਹੀ ਨਹੀਂ ਗਾ ਵੀ ਘਰ ਦੇ ਸਪੋਰਟ ਕਰਦੇ ਘਰਦੇ ਦੇ ਉੱਤੇ ਤਾਂ ਹੁਣ ਕੋਈ ਹੈ ਵੀ ਨਹੀਂ ਗਾ ਅਤੇ ਮੇਰਾ ਇੱਕ ਆਖਰੀ ਕੁਐਸਚਨ ਰਹਿ ਗਿਆ ਕਿ ਤੁਹਾਡੇ ਇੰਸਟਾਗ੍ਰਾਮ 'ਤੇ ਜਿੰਨੇ ਫੋਲੋਅਰਸ ਨੇ ਤੁਸੀਂ ਕਿੰਨੇ ਫੋਲੋਅਰਸ ਦਾ ਡ੍ਰੀਮ ਲੈ ਕੇ ਚੱਲੇ ਹੋ ਡ੍ਰੀਮ ਸਾਨੂੰ ਤਾਂ ਵੈਸੇ ਬੇਸਿਕਲੀ ਇਹੀ ਕਿਹਾ ਜਾਂਦਾ ਵੀ ਤੁਹਾਡੀਆਂ ਭੰਗੜਾ ਵੀਡੀਓਜ਼ ਵੀ ਬਣਾਓ ਫਿਰ ਅਸੀਂ ਉਹਨਾਂ ਦੇ ਅਕੋਰਡਿੰਗ ਅਸੀਂ ਕਈ ਵਾਰ ਐਵੇਂ ਵੀ ਕਹਿੰਦੇ ਵੀ ਸਾਨੂੰ ਸੌਂਗ ਦੱਸੋ ਵੀ ਕਿਹੜੇ ਸੌਂਗ 'ਤੇ ਅਸੀਂ ਵੀਡੀਓ ਬਣਾਈਏ ਫਿਰ ਸਾਨੂੰ ਕਮੈਂਟ 'ਚ ਕਰਦੇ ਫਿਰ ਆਪਾਂ ਅਗਲੇ ਦਿਨ ਉਹਨਾਂ ਦੀ ਡਿਮਾਂਡ ਪੂਰੀ ਕਰ ਦੇਈ ਦੀ ਹੈ ਨਹੀਂ ਵੈਸੇ ਤੁਸੀਂ ਕਿੰਨੇ ਫੋਲੋਅਰਸ ਚਾਹੁੰਦੇ ਹੋ ਇੰਸਟਾਗ੍ਰਾਮ 'ਤੇ 1 ਮਿਲੀਅਨ ਤਾਂ ਹੋਣ 1 ਮਿਲੀਅਨ ਤਾਂ ਪਲੱਸ ਹੋ ਨਾ ਉਹ ਕੋਈ ਗੱਲ ਨਹੀਂ ਵੀ ਜਿੰਨੇ ਮਰਜ਼ੀ ਪਰ 1 ਮਿਲੀਅਨ ਪਲੱਸ ਹੋਣਾ ਅਕਾਊਂਟ ਵੀ ਸੋਹਣਾ ਲੱਗਦਾ ਥੈਂਕ ਯੂ ਅਮਨੂ ਰਮਨੂ ਜੀ ਇਹ ਸੀ ਸਾਡੇ ਨਾਲ ਅਮਨੂ ਰਮਨੂ ਜੀ ਫੇਰ ਮਿਲਾਂਗੇ ਇਹੋ ਜਿਹੇ ਉੱਭਰਦੇ ਸਿਤਾਰਿਆਂ ਨਾਲ ਸਤਿ ਸ਼੍ਰੀ ਅਕਾਲ 5 ਚੈਨਲ ਪੰਜਾਬੀ
पूरे सब्सक्राइब करो, बेल आइकन पे क्लिक करो।